ਪੰਜਾਬੀ ਸਿੰਗਰ ਰਣਜੀਤ ਬਾਵਾ ਜਿਸ ਦੇ ਗਾਣੇ ਹਮੇਸ਼ਾ ਲੋਕਾਂ ਨੂੰ ਨੱਚਣ ਤੇ ਮਜਬੂਰ ਕਰ ਹੀ ਦਿੰਦੇ ਨੇ। ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਗਾਣਾ ਵੀਕਐਂਡ ਵੀ ਲੋਕਾਂ ਨੇ ਬੇहद ਜ਼ਿਆਦਾ ਪਸੰਦ ਕੀਤਾ। ਔਰ ਹੁਣ ਅਸੀਂ ਤੁਹਾਨੂੰ ਇਹ ਦੱਸਣ ਜਾ ਰਹੇ ਹਾਂ ਕਿ ਰਣਜੀਤ ਬਾਵਾ ਨੇ ਆਪਣੇ ਆਉਣ ਵਾਲੇ ਗਾਣੇ ਦਾ ਫਸਟ ਲੁੱਕ ਸ਼ੇਅਰ ਕਰ ਦਿੱਤਾ ਹੈ। ਇਸ ਗਾਣੇ ਦਾ ਟਾਈਟਲ ਹੈ ਫੁਲਕਾਰੀ। ਗਾਣੇ ਨੂੰ ਲਿਖਿਆ ਹੈ ਪ੍ਰੀਤ ਜੱਜ ਨੇ, ਮਿਊਜ਼ਿਕ ਹੈ ਗੋਲਡੀ ਗਿੱਲ ਦਾ। ਔਰ ਇਹ ਗਾਣਾ ਅੰਡਰ ਦ ਲੇਬਲ ਆਫ ਸਾਗਾ ਮਿਊਜ਼ਿਕ ਬਹੁਤ ਹੀ ਜਲਦ ਰਿਲੀਜ਼ ਕੀਤਾ ਜਾਏਗਾ। ਫਿਲਹਾਲ ਰਿਲੀਜ਼ ਕਦ ਹੋਏਗਾ ਇਹ ਤਾਂ ਹਜੇ ਨਹੀਂ ਪਤਾ। ਹਾਲਾਂਕਿ ਜੇਕਰ ਗਾਣੇ ਦੇ ਪੋਸਟਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਥੋੜਾ ਜਿਹਾ ਉਦਾਸ ਜਿਹੇ ਨਜ਼ਰ ਆ ਰਹੇ ਨੇ ਰਣਜੀਤ ਬਾਵਾ। ਫਿਲਹਾਲ ਇਹ ਤਾਂ ਵਕਤ ਹੀ ਦੱਸੂਗਾ ਕਿ ਗਾਣਾ ਲੋਕਾਂ ਨੂੰ ਕਿੰਨਾ ਕੁ ਜ਼ਿਆਦਾ ਖੁਸ਼ ਕਰਦਾ ਹੈ।